ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ ਆਂਟੀ ਜੀ, ਤੁਹਾਡਾ ਨਾਂ ਕੀ ਹੈ? ਗੁਰਮੀਤ ਕੌਰ ਸਰੈਣ। ਓਕੇ, ਤੇ ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? April 9th, April 1934. 1934। April 9, 1934। ਹਾਂ। ਠੀਕ ਹੈ, ਤੇ ਕਿਹੜੇ ਪਿੰਡ 'ਚ ਹੋਇਆ ਸੀ, ਤੁਹਾਨੂੰ ਯਾਦ? ਕਿਹੜੇ? ਲੱਲੀਆਂ। ਲੱਲੀਆਂ। ਦਲਿੰਗਾ। ਹਾਂ। Lallinga. ਲੱਲੀਆਂ। ਓਕੇ, ਤੇ ਇਹ ਕਿਹੜੇ ਸ਼ਹਿਰ ਦੇ ਨੇੜੇ ਪੈਂਦਾ, ਡਿਸਟ੍ਰਿਕਟ? ਜਲੰਧਰ ਦੇ। ਜਲੰਧਰ ਦੇ। ਜਲੰਧਰ ਦੇ। ਓਕੇ ਓਕੇ ਓਕੇ। ਤੇ ਤੁਹਾਡਾ ਕੈਨੇਡਾ ਆਉਣ ਦਾ ਫੈਸਲਾ ਕਦੋਂ ਤੇ ਕਿਸ ਤਰ੍ਹਾਂ ਬਣਿਆ? 1969. ਇਹਨਾਂ ਦੇ ਬਾਬੇ ਨੂੰ ਮੰਗਾਇਆ 1969. ਆਉਣ ਦਾ 1969 69. Okay. To get her husband 1962. ਉਹ ਕਿੰਨੇ 1962. 1962। ਓਕੇ, ਸੋ ਤੁਹਾਡੇ ਹਸਬੈਂਡ 1962 ਚ ਆਏ ਸੀਗੇ? Hanji. ਹਾਂਜੀ। ਤੁਹਾਡੇ ਹਸਬੈਂਡ 1962 ਵਿੱਚ ਆਏ ਸੀਗੇ ਕੈਨੇਡਾ ਹਾਂਜੀ, ਸਭ ਤੋਂ ਹਾਂਜੀ। ਪਹਿਲੇ? ਓਕੇ, ਤੇ ਫਿਰ ਉਹਨਾਂ ਨੇ ਤੁਹਾਨੂੰ ਮੰਗਵਾਇਆ ਉਹਨੇ 1969 ਦੇ ਸਾਨੂੰ ਵਿੱਚ? ਮੰਗਵਾਇਆ ਫਿਰ Okay. ਜਦੋਂ 5 ਸਾਲੀ ਬਾਅਦ। ਓਕੇ। Karke das de sat lag gayi si. ਜਾਂ ਉਹਨਾਂ ਦੇ ਆਇਆਂ ਦਾ ਇੱਥੇ ਐਕਸੀਡੈਂਟ ਹੋ ਗਿਆ ਸੀ। ਅੱਛਾ, ਇੱਥੇ ਐਕਸੀਡੈਂਟ ਹੋ ਗਿਆ ਸੀ? ਹਾਂ, ਕਿਸ ਉਹਦਾ ਕੰਮ ਭਰਾ। ਕੰਮ ਤੇ ਹੋਇਆ ਸੀ? ਕੰਮ ਤੇ? ਚੱਲੇ ਸੀ ਕੰਮ ਤੇ। ਉਹਦਾ ਭਰਾ ਤਾਂ ਉਹਦਾ ਡੈਡੀ ਸੀ। ਹਾਂਜੀ। ਉਹਦਾ ਭਰਾ ਲੰਘ ਗਿਆ, ਹਾਈਵੇ ਤੋਂ ਲੰਘਣ ਲੱਗਾ, ਬੱਤੀ ਹੈ ਨਹੀਂ ਸੀ ਉਹ ਤੇ ਉਹਨਾਂ ਦੀ ਇੱਥੋਂ ਲੱਤ ਟੁੱਟ ਗਈ ਸੀ, ਬਹੁਤ ਚਿਰ ਰਹੇ ਹਸਪਤਾਲ। ਓਕੇ, ਉਹ ਸੋ ਤੁਹਾਡੇ ਹਸਬੈਂਡ ਕਿੱਥੇ ਹੁੰਦੇ ਸੀ? ਥੋੜਾ ਜਿਹਾ ਉਹਨਾਂ ਬਾਰੇ ਦੱਸਿਓ। ਉਹ ਵੈਂਕੂਵਰ ਵਿੱਚ ਆਏ ਸਭ ਤੋਂ ਪਹਿਲਾਂ? ਨਹੀਂ, ਇੱਥੇ ਉੱਥੇ ਪਲੇਨ ਉੱਥੇ ਉਤਰਿਆ ਸੀ, ਉੱਥੋਂ ਬਦਲ ਕੇ ਇੱਥੇ ਪਲੇਨ 'ਚ ਆਏ ਸੀ ਕਲੋਨੇ? ਕਲੋਨੇ। ਓਕੇ ਜੀ। ਕਲੋਨੇ ਉਹਦਾ ਛੋਟਾ ਸੀ ਏਅਰਪੋਰਟ। ਹਾਂਜੀ ਹਾਂਜੀ। ਉੱਤਰੇ ਵੈਨਕੂਵਰ ਸੀ ਤਾਂ ਫਿਰ ਇੱਥੇ ਪਲੇਨ 'ਚ ਇੱਥੇ ਆਏ ਸੀ। ਓਕੇ, ਤਾਂ ਫਿਰ ਇੱਥੇ ਉਹ ਕੀ ਕੰਮ ਕਰਦੇ ਸੀਗੇ? ਉਹ ਪਹਿਲਾਂ ਤਾਂ ਸੱਟ ਲੱਗੀ, ਕੁਛ ਨਹੀਂ ਸੀ ਕਰਦੇ। ਹਾਂਜੀ। ਇੱਕ ਦੋ ਵਾਰੀ ਮਹਿਲ 'ਚ ਵੀ ਲੱਗੇ ਤਾਂ ਕਿਸੇ ਨੇ ਰੱਖੇ ਨਹੀਂ ਜਿੱਦਾਂ। ਠੀਕ ਹੈ ਜੀ। ਫਿਰ ਉਹਦੇ ਡੈਡੀ ਦਾ ਇੱਥੇ ਜ਼ਮੀਨ ਦੇ ਫਾਰਮ ਦੇ 3 ਏਕੜ ਸੀਗੇ। ਕਿਹਨਾਂ ਦੇ? ਤੁਹਾਡੇ ਹਸਬੈਂਡ ਦੇ ਡੈਡੀ ਜੀ ਦੇ? ਹਾਂਜੀ। ਉਹ ਕਦੋਂ ਆਏ ਸੀਗੇ ਕੈਨੇਡਾ? 1962. ਬਖਸ਼ੋ ਦਾ ਜਨਮ ਜਦੋਂ ਆਏ ਸੀ। ਠੀਕ ਹੈ ਜੀ। 1955. 1955। ਓਕੇ, ਸੋ ਉਹ ਵੀ ਕਲੋਨੇ ਵਿੱਚ ਹੀ ਆਏ ਸੀਗੇ? ਉਹ ਵੀ ਕਲੋਨੀ। ਤੁਹਾਡੇ ਜਿੱਦਾਂ ਫਾਦਰ ਇਨ ਲਾਅ ਹੋ ਗਏ ਹੈ ਨਾ? ਤੁਹਾਡੇ ਹਾਂਜੀ ਫਾਦਰ ਇਨ ਹਾਂਜੀ, ਲਾਅ। ਉਹ ਵੀ ਕਲੋਨੀ ਤੁਹਾਡੇ 'ਚ ਸਹੁਰੇ? ਹਾਂਜੀ ਰਹੇ ਹਾਂਜੀ। ਸੀ। ਫਿਰ ਥੋੜਾ ਉਹਨੇ ਇਧਰ ਕਲੀਅਰ ਬਾਰਡਰ ਮਹਿਲ 'ਚ ਕੰਮ ਕੀਤਾ। ਤੁਹਾਡੇ ਸਹੁਰੇ- ਸਹੁਰੇ ਜੀ ਨੇ? ਹਾਂਜੀ। ਓਕੇ ਓਕੇ। ਤਾਂ ਫਿਰ ਜਿੱਦਾਂ ਸਿਆਣੇ ਹੋਏ ਸੀ, ਥੋੜਾ ਚਿਰ ਕੀਤਾ, ਫਿਰ ਜਿੱਦਾਂ ਉਹ ਪੈਨਸ਼ਨ ਤੇ ਫਿਰ ਵੈਸੇ। ਠੀਕ ਹੈ ਜੀ। ਫਿਰ ਉਹਨਾਂ ਨੇ ਤੁਹਾਡੇ ਹਸਬੈਂਡ ਨੂੰ ਮੰਗਵਾਇਆ ਤੇ ਤੁਹਾਡੇ ਹਸਬੈਂਡ ਨੇ ਤੁਹਾਨੂੰ ਮੰਗਵਾਇਆ? ਹਾਂ, ਉਹਨਾਂ ਨੂੰ ਇਹਨਾਂ ਦੇ ਪੇਪਰ ਅਪਲਾਈ ਕੀਤੇ ਤੇ ਇਹ ਸੱਦੇ ਪਹਿਲਾਂ, ਫਿਰ ਸਾਨੂੰ ਇਹਦੇ ਡੈਡੀ ਨੇ ਸੱਦਿਆ ਸੀ। ਓਕੇ ਜੀ। ਸੋ ਜਦੋਂ ਤੁਸੀਂ ਕੈਨੇਡਾ ਸਭ ਤੋਂ ਪਹਿਲੀ ਵਾਰੀ ਆਏ 1969 ਦੇ ਵਿੱਚ, ਤੁਸੀਂ ਵੈਂਕੂਵਰ ਲੈਂਡ ਹੋਏ ਹੈ ਨਾ, ਤੁਹਾਡਾ ਜਹਾਜ਼ ਉਤਰਿਆ ਵੈਂਕੂਵਰ, ਹਾਂ। ਤੇ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ ਜਦੋਂ ਤੁਸੀਂ ਉਤਰੇ ਜਹਾਜ਼ ਤੋਂ, ਕੈਨੇਡਾ ਪਹਿਲੀ ਵਾਰੀ ਵੇਖਿਆ? ਅਸੀਂ ਜਿੱਦਾਂ ਉਤਰੇ, ਜਦ ਪਲੇਨ ਉੱਥੋਂ ਵੱਡੇ ਨੇ ਤਾਰ ਦਿੱਤਾ ਸਾਨੂੰ। ਠੀਕ ਹੈ ਜੀ। ਤੇ ਨਿਆਣੇ ਛੋਟੇ ਛੋਟੇ ਸੀ, ਕੋਈ ਇੱਥੇ ਬੈਠਾ ਸੋਫੇ ਤੇ, ਕੋਈ ਸੁੱਤਾ ਹੈ ਇੱਥੇ। ਹਾਂਜੀ। ਤੇ ਉੱਪਲਾਂ ਦੇ ਸੀ ਬੰਦੇ। ਕਿਹਦੀ ਸੀ? ਉੱਪਲਾਂ ਦਾ ਪਿੰਡ ਹੈ ਉੱਪਲਾਂ। ਉਪਲਾ। ਓਕੇ ਓਕੇ ਓਕੇ। ਤਾਂ ਉਹਦੀ ਬੇਟੀ ਏਅਰਪੋਰਟ ਤੇ ਕੰਮ ਕਰਦੀ ਸੀ। ਠੀਕ ਹੈ ਜੀ। ਤੇ ਉਹ ਪਤਾ ਨਹੀਂ ਕਿਸੇ ਨੇ ਚੜਾਉਣ ਆਏ ਸੀ, ਤਾਂ ਉਹ ਮੈਨੂੰ ਪੁੱਛਣ ਲੱਗ ਪਏ ਕੀ ਤੁਸੀਂ ਕਿੱਥੋਂ ਤੁਸੀਂ ਆਏ ਕਿੱਥੋਂ ਹੋ? ਆਏ ਤੇ ਹਾਂਜੀ ਕਿੱਥੇ ਹਾਂਜੀ ਜਾਣਾ? ਅਸੀਂ ਕਿਹਾ ਫਿਰ ਅਸੀਂ ਇੱਦਾਂ ਪੰਜਾਬ ਚੋਂ ਆਏ, ਜਲੰਧਰ ਜ਼ਿਲ੍ਹੇ ਚੋਂ। ਹਾਂਜੀ ਹਾਂਜੀ। ਤੇ ਵੀ ਹੁਣ ਸਾਡਾ ਪਲੇਨ ਕੈਮਰੂਪ ਨੂੰ ਜਾਣਾ। ਤੇ ਉਹਨੇ ਫਿਰ ਪੁੱਛ ਦੱਸ ਕੀਤੀ ਸਾਰੇ। ਉਹ ਕਹਿੰਦੇ ਵੀ ਕੈਮਰੂਪ ਨੂੰ ਪਲੇਨ ਲੇਟ ਜਾਣਾ। ਠੀਕ ਹੈ ਜੀ। ਤੇ ਫਿਰ ਉਹ ਕਹਿੰਦੇ ਵੀ ਤੁਹਾਨੂੰ ਕੋਈ ਲੈਣ ਵੀ ਆਇਆ ਉੱਥੇ ਹੋਊਗਾ? ਹਾਂਜੀ। ਅਸੀਂ ਕਿਹਾ ਵੀ ਹਾਂ ਆਏ ਹੋਊਗੇ। ਤੇ ਫਿਰ ਕਹਿੰਦੇ ਵੀ ਉੱਥੇ ਤਾਂ ਪਲੇਨ ਲੇਟ ਜਾਣਾ, ਤਾਂ ਜੇ ਤੁਹਾਨੂੰ ਕੋਈ ਮਰੇ ਲੈਣ ਹੈ, ਤੁਹਾਡਾ ਕੋਈ ਬੰਦੋਬਸਤ ਨਹੀਂ ਉੱਥੇ। ਤੇ ਉਹਨੇ ਸਾਰੇ ਪੁੱਛਿਆ, ਦੱਸਿਆ ਵੀ ਸਵੇਰ ਨੂੰ ਕਦੋਂ ਪਲੇਨ ਜਾਣਾ ਆ। ਫਿਰ ਉਹਨੇ ਜਿੱਦਾਂ ਇੱਥੇ ਜਿਹੜੇ ਸਾਡੇ ਰਿਸ਼ਤੇਦਾਰ ਸੀ ਉਹਨਾਂ ਨੂੰ ਜਾਣਦੇ ਸੀ, ਫਿਰ ਉਹਨੇ ਫੋਨ ਲਿਆ, ਫਿਰ ਇਹਦੇ ਡੈਡੀ ਨੂੰ ਕੀਤਾ। ਇਹ ਕਹਿੰਦੇ ਵੀ ਗਿਆ ਆ ਲੈਣ ਬਾਬਾ ਇਹਨਾਂ ਦਾ। ਤੇ ਉਹ ਕਹਿੰਦੇ ਵੀ ਦੱਸ ਦਿਓ ਵੀ ਹੁਣ ਨਹੀਂ ਆਉਣਾ। ਉਹ ਕਹਿੰਦੇ ਉੱਥੇ ਤੁਹਾਨੂੰ ਹੋ ਜਾਣਾ ਹਨੇਰਾ। ਫਿਰ ਉਹਨੇ ਸਾਨੂੰ ਘਰ ਨੂੰ ਲੈ ਗਏ। ਤੇ ਜਦ ਘਰ ਨੂੰ ਲੈ ਗਿਆ, ਫਿਰ ਉਹਨੇ ਸਾਨੂੰ ਚੰਗੀ ਸੇਵਾ ਕੀਤੀ ਵਿਚਾਰਿਆਂ ਨੂੰ। ਉਹ ਤਾਂ ਪਤਾ ਨਹੀਂ ਸੀ ਫੋਨ ਨੰਬਰ ਵੀ ਨਾ ਉਹਨਾਂ ਤੇ ਲਿਆ ਹੈ। ਤੇ ਰਾਤ ਉਹਨੇ ਸਾਨੂੰ ਰੱਖਿਆ, ਤਾਂ ਸਵੇਰ ਨੂੰ ਪਲੇਨ ਆਉਣ ਚੜ੍ਹਨ ਦੇ ਟਾਈਮ ਨਾਲ ਸਾਨੂੰ ਛੱਡ ਗਏ ਉੱਥੇ। ਓਕੇ। ਏਦਾਂ ਦੀਆਂ ਲੰਮੀਆਂ ਹਾਂਜੀ। ਸਟੋਰੀਆਂ। ਨਹੀਂ ਬੜਾ ਵਧੀਆ ਜੀ, ਵਧੀਆ ਐਡਵੈਂਚਰ ਹਾਂਜੀ, ਕੀਤਾ ਤੁਸੀਂ। ਹਾਂਜੀ, ਫਿਰ ਉਦੋਂ ਬਾਅਦ ਫਿਰ ਤੁਸੀਂ ਕਲੋਨੇ ਆ ਗਏ? ਕਲੋਨੇ, ਫਿਰ ਕੈਮਰੂਪ ਤੋਂ ਕਲੋਨੇ ਆ ਗਏ ਬੱਸੇ।
ਓਕੇ ਜੀ। ਹਾਂ ਫਿਰ ਤੁਸੀਂ ਫਿਰ ਇੱਥੇ ਆ ਕੇ ਕੀ ਕੀਤਾ? ਤੁਹਾਡੇ ਜਿਹੜੇ ਪਹਿਲਾਂ ਕੁਝ ਦਿਨ ਸੀਗੇ ਕਲੋਨਾ ਦੇ ਵਿੱਚ, ਕੈਨੇਡਾ ਦੇ ਵਿੱਚ, ਤੁਸੀਂ ਕੀ ਕੀਤਾ? ਹਾਂਜੀ। ਅਸੀਂ ਕੁਐਸਚਨ ਕੀਤਾ ਪਹਿਲਾਂ ਆ ਕੇ, ਤਾਂ ਇਹਨੇ ਗੰਢੇ ਬੀਜੇ ਸੀ ਉਹ ਚੱਕੇ ਨਾਲ, ਤੇ ਫਿਰ ਨਰਸਰੀ ਸੀਗੀ ਹਾਂਜੀ। ਜਿੱਦਾਂ ਬੂਟੇ ਲਾਉਂਦੇ ਆ, ਤੇ ਫਿਰ ਉਹ ਜਿਹੜਾ ਜਰਨੈਲ ਸੋਂ ਹਾਂਜੀ। ਉਹਨੇ ਫਿਰ ਸਾਨੂੰ ਉੱਥੇ ਕੰਮ ਪੁੱਛ ਕੇ ਕੰਮ ਲਵਾਤਾ, ਸਾਡੇ ਲਾਗੇ ਹੀ ਸੀ ਜਿੱਥੇ ਅਸੀਂ ਰਹਿੰਦੇ ਸੀ। ਠੀਕ ਹੈ ਜੀ। ਫਿਰ ਇਹਦਾ ਡੈਡੀ ਵੀ ਉਦੋਂ ਹੀ ਲੱਗਾ ਕੰਮ ਤੇ, ਪਹਿਲਾਂ ਸਾਡੇ ਕੋਲ ਪੈਸੇ ਵੀ ਹੈ ਨਹੀਂ ਸੀ, ਤੇ ਗੰਢਿਆਂ ਦਾ ਕੀ ਬਣਦਾ ਹੈ ਨਾ। ਹਾਂਜੀ ਹਾਂਜੀ। ਚਾਰ ਪੰਜ ਨਿਆਣੇ, ਇਹਦਾ ਤਾਂ ਇੱਥੇ ਦਾ ਜਨਮ ਆ, ਤਾਂ ਫਿਰ ਨਰਸਰੀ 'ਚ ਅਸੀਂ ਕੰਮ ਕਰਦੇ ਰਹੇ। ਤੁਸੀਂ ਤੇ ਤੁਹਾਡੇ ਹਸਬੈਂਡ? ਹਾਂ ਠੀਕ ਹੈ ਜੀ। ਅਸੀਂ ਪੜ੍ਹੇ ਹੈ ਨਹੀਂ ਸੀ, ਜਿੰਨਾ ਚਿਰ ਸੀਗਾ ਉੱਥੇ ਹੀ ਕੀਤਾ। ਹਾਂਜੀ ਹਾਂਜੀ ਹਾਂਜੀ। ਹਾਂ ਤੇ ਜਿੱਦਾਂ ਕੀ ਦਿੱਕਤਾਂ ਦਾ ਸਾਹਮਣਾ ਤੁਹਾਨੂੰ ਕਰਨਾ ਪੈਂਦਾ ਸੀਗਾ ਉਸ ਟਾਈਮ ਤੇ, ਜਿੱਦਾਂ ਕੰਮ ਤੇ ਜਾਂ ਕੁਛ, ਥੋੜਾ ਉਹਦੇ ਬਾਰੇ ਦੱਸਿਓ। ਉਹ ਕੰਮ ਤੇ ਤਾਂ ਇੰਨਾ ਨਹੀਂ ਸੀ, ਪਰ ਸਾਡੇ ਕੋਲ ਕਾਰ ਹੈ ਨਹੀਂ ਸੀ, ਹਾਂਜੀ। ਅਜੇ ਨਿਆਣੇ ਸੀ, ਹਾਂਜੀ। ਤੇ ਇਹ ਉੱਥੇ ਲਾਗੇ ਪਹਿਲਾਂ ਕਰਦੇ ਹੁੰਦੇ, ਫਿਰ ਉਧਰ ਈਸ ਕਲੋਨੀ ਨਰਸਰੀ ਸੀ ਉਹਦੀ ਵੱਡੀ। ਓਕੇ ਜੀ। ਫਿਰ ਉਹਦੇ ਮੁੰਡੇ ਨੇ ਸਾਨੂੰ ਲਿਜਾਣਾ ਬਾਸ ਦੇਣ ਚੱਕ ਕੇ, ਸਵੇਰ ਨੂੰ ਲਿਜਾਣਾ ਦੁਕਾਨ ਸਾਨੂੰ, ਜਿੰਨੇ ਚਿਰ ਗੱਡੀ ਨਹੀਂ ਸੀ ਉੱਥੇ, ਜਿੰਨੇ ਚਿਰ ਜਾਂਦੇ ਸੀ ਉਹ ਆਪ ਚੁੱਕ ਕੇ ਲੈ ਜਾਂਦੇ ਸੀ ਸਾਨੂੰ ਦੋਹਾਂ ਨੂੰ ਓਕੇ। ਕੰਮ ਤੇ। ਓਕੇ, ਆਪਣੀ ਗੱਡੀ? ਫਿਰ ਇਹ ਵੱਡੀ ਬਾਕਸੋ, ਹਾਂਜੀ। ਫਿਰ ਉਹਨੂੰ ਅਸੀਂ ਲਾਇਸੈਂਸ ਲੈ ਕੇ ਦਿੱਤਾ ਗੱਡੀ ਦਾ? ਗੱਡੀ ਦਾ। ਹਾਂਜੀ। ਤੇ ਉਹਨੂੰ ਗੋਰੀਆਂ ਨੇ ਗੱਡੀ ਸਿਖਾਈ, ਤਾਂ ਫਿਰ ਉਹਨ ਸਾਨੂੰ ਛੱਡਣ ਜਾਣਾ ਸਵੇਰ ਨੂੰ, ਤਾਂ ਤਕਾਲਾਂ ਨੂੰ ਲੈਣ ਜਾਣਾ। ਓਕੇ। ਫਿਰ ਇਹ ਵੀ ਤਕੜੇ ਹੋ ਗਏ। ਇਹ ਨਹੀਂ ਸਕੂਲ ਤੋਂ ਬਾਅਦ ਇਹ ਤੋਂ ਵੱਡੇ 4 ਭਰਾ ਸੀ ਇਹਦੇ, ਤੇ ਉਹਨਾਂ ਨੇ ਵੀ ਸਕੂਲ ਤੋਂ ਬਾਅਦ 3 ਵਜੇ ਮੇਰੀ ਬੇਟੀ ਨੇ ਵੀ, ਇਹਨੀ ਸਾਰਿਆਂ ਨੇ ਉੱਥੇ 2-2 ਘੰਟੇ 3-3 ਕਰਨ ਜਾਣਾ ਕੰਮ ਨਰਸਰੀ 'ਚ। ਓਕੇ। ਹਾਂ ਫਿਰ ਤਕਾਲਾਂ ਨੂੰ ਸਾਨੂੰ ਵੀ ਲੈ ਆਉਣਾ ਨਾਲੇ। No running water, ਪਾਣੀ, ਉਹ ਵੀ ਦੱਸਦੇ ਹੈ ਪਾਣੀ ਜਿੱਥੇ ਅਸੀਂ ਪਹਿਲਾਂ, ਇਹਦਾ ਡੈਡੀ ਰਹਿੰਦਾ ਸੀ ਫਾਰਮ 'ਚ ਘਰ ਸੀਗਾ, ਹੂੰ। ਤੇ ਉੱਥੇ ਕੁਛ ਨਹੀਂ ਸੀ, ਨਾ ਅੰਦਰ ਬਾਥਰੂਮ ਨਾ ਅੰਦਰ ਪਾਣੀ। ਅੱਛਾ। ਤੇ ਮੈਂ ਸਿਆਲ ਨੂੰ ਤਾਂ ਬਹੁਤ ਔਖਾ ਹੁੰਦਾ ਸੀ, ਬਾਹਰ ਨਲਕਾ ਹੁੰਦਾ ਸੀ, ਪਾਣੀ ਤੱਤਾ ਪਾਉਣਾ ਤੇ ਨਲਕੇ 'ਚ ਪਾਣੀ ਕੱਢਣਾ। ਤੇ ਮੈਂ ਇਹਨਾਂ ਨਿਆਣਿਆਂ ਨੂੰ ਡੱਬ ਸੀ ਏਡਾ ਸਾਰਾ ਲੋਹੇ ਦਾ, ਏਡਾ ਅੰਦਰ ਬਹਾ ਕੇ ਉਹਦੇ 'ਚ, ਤਾਂ ਉਹਦੇ 'ਚ ਨਹਾਉਣਾ, ਫਿਰ ਚੱਕ ਕੇ ਬਾਹਰ ਡੋਲਣਾ। ਬਹੁਤ ਔਖੇ ਦਿਨ ਦੇਖੇ। ਹਾਂਜੀ। ਤੇ ਥੋੜਾ ਜਿਹਾ ਹੋਰ ਵੀ ਸਾਡੇ ਨਾਲ ਕੁਝ ਸ਼ੇਅਰ ਕਰੋ, ਹੋਰ ਕੋਈ ਕਹਾਣੀਆਂ ਹੈਗੀਆਂ ਪੁਰਾਣੀਆਂ? ਫਿਰ ਮੈਂ ਇਹ ਨਹੀਂ ਨਿਆਣਿਆਂ ਨੂੰ ਸਕੂਲੇ ਚਲ ਜਾਣਾ ਇੱਦਾਂ ਦੀ, ਜਦੋਂ ਅਸੀਂ 7ਵੇਂ ਮਹੀਨੇ ਆਏ ਸੀ ਉਦੋਂ ਤਾਂ ਦਿਨ ਸੋਹਣੇ ਸੀ। ਹਾਂਜੀ ਹਾਂਜੀ। ਫਿਰ ਇਹ ਨਹੀਂ ਚਲ ਜਾਣਾ, ਮੈਂ ਇਕੱਲੀ ਰਹਿ ਜਾਣਾ, ਮੈਂ ਸਨੋਹ 'ਚ ਖੁਸ਼ੀ ਡਾਲਣ ਤੇ ਮੈਂ ਰੋਣਾ। ਓ ਮੈਂ ਕਹਿਣਾ ਉੱਥੇ ਸਭ ਕੁਛ ਛੱਡਿਆ, ਇੱਥੇ ਕੁਛ ਵੀ ਨਹੀਂ। ਹਾਂ। ਕਿੰਨੇ ਕੁ 4 ਲੀੜੇ ਲੈ ਇੰਡੀਆ ਤੋਂ ਉੱਤੇ ਲੈਣ ਨੂੰ ਪਾਉਣ ਨੂੰ, ਤੇ ਕੀ ਲੈ ਆਉਣਾ ਸੀ ਉੱਥੋਂ। ਹਾਂਜੀ। ਫਿਰ ਹੌਲੀ ਹੌਲੀ ਕੰਮ ਕਰਕੇ ਫਿਰ ਅਸੀਂ 2 ਸਾਲੀ ਬਾਅਦ ਫਿਰ ਘਰ ਲਿਆ ਇੱਥੇ ਕਲੋਨੇ ਦੇ ਵਿੱਚ? ਕਲੋਨੀ 'ਚ। ਠੀਕ ਹੈ ਜੀ। ਤੇ ਉਦੋਂ ਘਰ ਵੀ ਸਸਤੇ ਸੀ। ਸਾਡੇ ਕੋਲ $12,000 ਤਾਂ ਸਾਨੂੰ ਲੋਨ ਨਾ ਦੇਵੇ ਬੈਂਕ। ਹਾਂਜੀ। ਤੇ ਇੱਕ ਵਸਰਾਂ ਆ, ਉਹਨੇ ਵਿਚਾਰੇ ਨੇ ਸਾਡੀ ਬਹੁਤ ਹੈਲਪ ਕੀਤੀ, ਉਹ ਸਾਨੂੰ ਬੈਂਕਾਂ 'ਚ ਲੈ ਕੇ ਫਿਰਦਾ ਰਿਹਾ। ਫਿਰ ਇੱਕ ਬੈਂਕ ਨੇ ਦਿੱਤਾ। ਠੀਕ ਹੈ। 25 ਲੱਖ ਦਾ, 25,000 ਦਾ ਘਰ ਸੀ, ਹਾਂਜੀ। ਤਾਂ 10-12 ਲੱਖ ਸਾਨੂੰ ਲੋਨ ਨਾ ਦੇਣ। ਹਾਂਜੀ। ਤੇ ਨਿਆਣੇ ਅਜੇ ਨਿਆਣੇ ਸੀ, ਅਸੀਂ 2 ਕੰਮ ਕਰਦੇ ਸੀ, ਨਿਆਣੇ ਪੜ੍ਹਦੇ ਸੀ, ਥੋੜਾ ਕੰਮ ਕਰਦੇ ਸੀ। ਅਸੀਂ ਫਿਰ ਘਰ ਲੈ ਲਿਆ, ਜਿੱਦਾਂ ਵੱਡਾ ਸੀ ਘਰ। ਠੀਕ ਹੈ ਜੀ। ਉੱਥੇ ਫਿਰ ਰਹੇ ਅਸੀਂ 20-25 ਸਾਲ। ਓਕੇ। ਹਾਂ ਨਵਾਂ ਹੀ ਪੈਂਦਾ ਸੀ, ਬਹੁਤ ਸੋਹਣਾ ਘਰ ਸੀ। ਹਾਂਜੀ। ਚਲੋ ਫਿਰ ਥੋੜਾ ਨਿਆਣੇ ਤਕੜੇ ਹੋ ਗਏ, ਦਿਨ ਚੰਗੇ ਆ ਗਏ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ। ਤੇ ਪਹਿਲਾਂ ਡੈਡੀ ਦੇ ਭੂਆ ਨੇ ਤੁਹਾਨੂੰ ਇਮੀਗ੍ਰੇਟ ਕੀਤਾ ਸੀ। ਹੈਂ? ਡੈਡੀ ਦੀ ਭੂਆ ਨੇ ਪਹਿਲਾਂ ਡੈਡੀ ਹੁਣਾਂ ਸੱਦਿਆ ਸੀ ਬਾਬੇ ਨੂੰ। ਹਾਂ ਇਹ ਮੇਰੇ ਹਸਬੈਂਡ ਦੀ, ਮੇਰੇ ਸਹੁਰੇ ਦੀ ਭੈਣ ਸੀ। ਹਾਂਜੀ ਹਾਂਜੀ। ਉਹਨੂੰ ਆਪਣਾ ਭਰਾ ਸੱਦਿਆ ਸੀ ਪਹਿਲਾਂ, ਅੱਗੇ ਮੈਂ ਤੁਹਾਨੂੰ ਦੱਸਿਆ। ਹਾਂਜੀ। ਤਾਂ ਫਿਰ ਇਹਦੇ ਡੈਡੀ ਨੂੰ ਸੱਦਿਆ, ਇਹਦੇ ਬਾਬੇ ਨੂੰ, ਫਿਰ ਉਹ ਨਹੀਂ ਸਾਨੂੰ ਮਗਰੋਂ ਸੱਦਿਆ। ਓਕੇ। ਹਾਂਜੀ ਹਾਂਜੀ, ਜਿੱਦਾਂ ਤੁਹਾਡੇ ਉਹਨਾਂ ਨੇ ਇਮੀਗ੍ਰੇਟ ਕਰਾਇਆ। ਹਾਂਜੀ, ਸਪਾਂਸਰ ਕੀਤਾ। ਹਾਂਜੀ। ਓਕੇ ਓਕੇ। ਉਹ ਵੀ ਜੋਲ ਵੀ ਬਹੁਤ ਚਿਰ ਦੇ। ਫਿਰ ਤੁਹਾਡੇ ਜਿਹੜੇ ਸੀਗੇ ਸੋਹਰਾ ਸਾਹਿਬ ਸੀਗੇ, ਤੁਹਾਡੇ ਹਸਬੈਂਡ ਦੇ ਫਾਦਰ, ਉਹ ਵੀ ਕਲੋਨਾ ਦੇ ਵਿੱਚ ਹੀ ਬੇਸਡ ਸੀਗੇ? ਉਹ ਵੀ ਉੱਥੇ ਭੈਣ ਕੋਈ ਆਏ ਸੀ ਉਹ। ਹਾਂਜੀ। ਇੱਥੇ ਗੱਡੀਆਂ ਭਰਦੇ ਹੁੰਦੇ ਸੀ ਉਹ, ਜਿੱਦਾਂ ਨੰਬਰ 7 ਦੇ ਫੱਟੇ ਘਰਾਂ ਦੇ ਬਣਾਉਣ ਵਾਲੇ। ਹਾਂਜੀ ਹਾਂਜੀ। ਉਹਨਾਂ ਦਾ ਠੇਕਾ ਸੀ, ਜਿੱਦਾਂ ਉਹ ਸਾਡੀ ਭੂਆ ਦਾ। ਹਾਂਜੀ। ਉਹਨਾਂ ਦੇ ਕੰਮ ਕਰਦਾ ਰਿਹਾ ਫਿਰ ਇੱਥੇ। ਓਕੇ। ਤੇ ਉਹ ਓਕੇ, ਸੋ ਉਹ ਠੀਕ ਹੈ, ਮੈਂ ਸਮਝ ਗਿਆ। ਠੀਕ ਹੈ। ਤੇ ਥੋੜਾ ਜਿਹਾ ਮੈਨੂੰ ਆ ਵੀ ਦੱਸਿਓ, ਜਿੱਦਾਂ ਜਦੋਂ ਤੁਸੀਂ ਨਵੇਂ ਆਏ ਸੀਗੇ ਹੈ ਨਾ, ਪਹਿਲੇ 5-10 ਸਾਲ, ਉਸ ਟਾਈਮ ਤੇ ਕਮਿਊਨਿਟੀ ਲਾਈਫ ਕਿੱਦਾਂ ਹੁੰਦੀ ਸੀਗੀ? ਜਿੱਦਾਂ ਸੀਗੇ ਆਪਣੇ ਪੰਜਾਬੀ ਬੰਦੇ ਇੱਥੇ ਕਲੋਨੇ ਦੇ ਵਿੱਚ? ਇੱਥੇ 5 ਘਰ ਸੀ।
ਓਕੇ ਇੱਕ ਧਾਮੀ, ਹਾਂਜੀ 3 ਘਰ ਸੀਗੇ। ਉਹ ਜਿਹੜਾ ਸਰ ਬਣਿਆ ਉਹਦੇ 2 ਚਾਚੇ ਸੀ ਠੀਕ ਹੈ ਤੇ ਜੀ ਇੱਕ ਉਹਦਾ ਡੈਡੀ, 3 ਉਹ ਸੀ ਤੇ ਇੱਕ ਬਸਰਾਂ ਜਿੰਦੂ ਸੀਗਾ ਹਾਂਜੀ ਤੇ ਇੱਕ ਜੌਲ ਜੋਲ ਤੇ ਇੱਕ ਧਾਮੀ। 6 ਘਰ ਹੀ ਸੀ ਜਦੋਂ ਅਸੀਂ। ਠੀਕ ਹੈ ਕੋਈ ਜੀ। ਬੰਦਾ ਕਦੇ ਦੇਖਿਆ ਹੀ ਨਹੀਂ ਸੀ ਆਪਣਾ ਅੱਛਾ। ਇੱਥੇ। ਇਹ ਨਹੀਂ ਕੋਈ ਦੇਖਣਾ ਕੋਈ ਪੱਗ ਵਾਲੇ ਨਿਆਣਿਆਂ ਦੂਆਂ ਨੂੰ ਬੜੇ ਖੁਸ਼ ਹੋਣਾ। ਹਾਂਜੀ ਹਾਂਜੀ ਇਹਦਾ ਤੇ ਜਨਮ ਮਗਰ ਹੁੰਦਾ ਆ। ਤੇ ਫਿਰ ਹੌਲੀ ਹੌਲੀ ਜਿੱਦਾਂ ਸੇਵਾ ਨੂੰ ਜਿੱਦਾਂ ਹੁਣ ਗਿਆ, ਹਾਂਜੀ ਹੌਲੀ ਹਾਂਜੀ ਹੌਲੀ ਫਿਰ ਸੈਲੇ ਬੰਦੇ ਬਹੁਤ ਆਏ ਇੱਥੇ। ਓਕੇ ਫਿਰ ਨਹੀਂ ਫੈਮਲੀਆਂ ਮੰਗਾ ਲਈਆਂ ਹਾਂਜੀ ਹਾਂਜੀ ਤੇ ਫਿਰ ਜਦ ਫੈਮਲੀਆਂ ਮੰਗਾਉਂਦੀਆਂ, ਵਿਆਹ ਕਰਾਇਆ ਸੀ, ਕਿਸੇ ਨੇ ਨਹੀਂ ਸੀ ਕਰਾਇਆ। ਫਿਰ ਏਦਾਂ ਹੌਲੀ ਹੌਲੀ ਫਿਰ ਜਿੱਦਾਂ ਫਿਰ 50 ਕੁ ਫੈਮਲੀਆਂ ਹੋ ਗਈਆਂ। ਓਕੇ ਹੌਲੀ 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 ਨੰਬਰ ਵੱਧ ਵੱਧਦਾ ਗਿਆ। ਹਾਂ, ਫਿਰ ਜਿੱਦਾਂ ਜਿਹੜੇ ਇਹ ਗਰੁੱਪ ਹੀ ਸੀਗਾ, ਮੁੰਡੇ ਜੰਗ ਜਿਹੇ ਇਹ ਆਏ ਸੀ ਤੇ ਫਿਰ ਫ੍ਰੀ ਹੋ ਗਏ। ਫਿਰ ਆਪਣੇ ਟੱਬਰ ਸੱਦ ਲੈ। ਫਿਰ ਹੋਰ ਕਈ ਜਿੱਦਾਂ ਆ ਗਏ, ਜਿੱਦਾਂ ਕਿਸੇ ਦੇ ਮਾਂ ਪਿਓ ਇੱਥੇ ਸੀ, ਉਹ ਨਹੀਂ ਆਪਣੇ ਮਾਪੇ ਸੱਦ ਲੈ ਕੋਈ ਸੱਦ। ਫਿਰ 50 ਉਹ ਅਸੀਂ ਗੁਰਦੁਆਰਾ ਬਣਾਇਆ ਤਾਂ 50 ਫੈਮਲੀਆਂ ਸੀ। ਕਿੰਨੇ ਸਾਲ ਹੋ ਗਏ ਜੀਤਾਂ ਜਦੋਂ ਦੀਪਾਂ ਦਾ ਜਨਮ, ਜਦੋਂ ਗੁਰਦੁਆਰਾ 30 32 35 ਹੈ 35 35 ਪਹਿਲੋਂ ਹੈ ਨਹੀਂ ਸੀ ਇੱਥੇ ਗੁਰਦੁਆਰਾ। ਠੀਕ ਹੈ ਜੀ ਤੇ 35 ਸਾਲ ਹੋਏ ਉਹਨੂੰ ਬਣੇ ਨੂੰ। ਓਕੇ ਤੇ ਫਿਰ ਜਦੋਂ 50 ਫੈਮਲੀਆਂ ਸੀ, ਇੰਨੀਆਂ ਹੀ ਸੀ ਬਸ। ਹਾਂਜੀ ਹਾਂਜੀ ਜਦੋਂ ਗੁਰੂ ਘਰ ਬਣਾਇਆ ਆ, ਪਹਿਲਾਂ ਛੋਟਾ ਹੀ ਸੀਗਾ। ਹੁਣ ਤਾਂ ਬਹੁਤ ਦੁਨੀਆ ਆਈ ਹਾਂਜੀ। ਹੈ, ਮੁੰਡੇ ਬਹੁਤ ਪੜ੍ਹਨ ਵਾਲੇ ਆਉਂਦੇ ਆ। ਹਾਂਜੀ ਹਾਂਜੀ ਤੇ ਪਹਿਲਾਂ ਔਖਾ ਹੀ ਹੁੰਦਾ ਕਿ ਓਕੇ ਬੰਦਾ ਹੁੰਦਾ ਸੀਗਾ ਯਾਰ। ਥੋੜਾ ਜਿਹਾ। ਵੀ ਜਿੱਦਾਂ ਗੁਰਦੁਆਰਾ ਸਾਹਿਬ ਨਹੀਂ ਸੀਗਾ, ਫਿਰ ਕਿਸ ਤਰ੍ਹਾਂ ਹੁੰਦੀ ਸੀਗੀ? ਲੇਕਿਨ ਜਿੱਦਾਂ ਜੇ ਕੋਈ ਵਿਆਹ ਹੁੰਦਾ ਹੋਣਾ ਇੱਥੇ ਜਾਂ ਕੋਈ ਜਿੱਦਾਂ ਪਾਠ ਹੈ ਕੁਝ, ਫਿਰ ਕਿੱਦਾਂ ਕਰਦੇ ਸੀਗੇ ਲੋਕੀ? ਪਹਿਲਾਂ ਤਾਂ ਕੋਈ ਪਾਠ ਨਹੀਂ ਸੀ ਕਰਦਾ ਤੇ ਫਿਰ ਜਿੱਦਾਂ ਇਹ ਕੀਰਤਨਿਆ ਜਥਾ ਆਇਆ, ਹਾਂਜੀ ਉਹ ਫਿਰ ਜਿੱਦਾਂ ਜੇ ਗੁਰਦੁਆਰਾ ਹੈ ਨਹੀਂ ਸੀ, ਹਾਂਜੀ ਉਹ ਫਿਰ ਜਿੱਦਾਂ ਘਰੇ ਕੀਰਤਨ ਕਰਾਉਂਦੇ ਸੀ, ਪੈਸੇ ਜੋੜੇ। ਫਿਰ ਠੀਕ ਹੈ ਜੀ ਜਿੱਦਾਂ ਕਦੇ ਕਿਸੇ ਦੇ ਹੋਣਾ ਕੀਰਤਨ ਰਾਤ ਨੂੰ, ਕਦੇ ਹਾਂਜੀ, ਕਿਸੇ ਦੇ ਹਾਂਜੀ। ਹੋਣਾ, ਫਿਰ ਪੈਸੇ ਜੋੜੇ ਤਾਂ ਫਿਰ ਇਹ ਥਾਂ ਲਿਆ ਗੁਰਦੁਆਰੇ ਦਾ। ਓਕੇ ਤਾਂ ਫਿਰ ਜਿੱਦਾਂ ਸਾਰਿਆਂ ਕਿਸੇ ਨੇ ਕੋਈ ਚੀਜ਼ ਗੁਰੂ ਘਰ ਨੂੰ ਦਿੱਤੀ ਫ੍ਰੀ, ਕੋਈ ਕਿਸੇ ਨੇ ਕੋਈ ਦਿੱਤੀ, ਕਿਸੇ ਨੇ ਪੈਸੇ ਦਿੱਤੇ। ਤਾਂ ਫਿਰ ਜਿੰਨੇ 20 ਸਾਲ ਤਾਂ ਫ੍ਰੀ ਨਹੀਂ ਹੋਇਆ, 50 ਕਿੰਨੇ ਤਾਂ 50 ਡਾਲੇ ਹਰ ਘਰ ਦਿੰਦੇ ਸੀ ਅਸੀਂ ਗੁਰਦੁਆਰੇ ਨੂੰ, ਜਿੱਦਾਂ ਕਹਿਤਾਂ ਲਈ। ਕਿਹਦੇ ਲਈ ਜਿੱਦਾਂ ਉਹਦੇ ਸਿਰ ਕਰਜ਼ਾ ਸੀਗਾ। ਕੀ ਸੀਗਾ? They were helping the Guardara with the payment. ਓਕੇ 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 ਜਿੱਦਾਂ ਮੌਰਟਗੇਜ ਜਿਹੜੀ ਹੋਗੀ, ਹਾਂ, ਜਿੱਦਾਂ ਹਾਂ, ਹਾਂਜੀ mortgage। ਇੰਸਟਾਲਮੈਂਟਸ। ਓਕੇ ਓਕੇ ਜਿੱਦਾਂ ਓਕੇ ਸਾਰੀਆਂ ਫੈਮਲੀਆਂ 50 ਮਹੀਨੇ ਦੇ ਦੇਣੇ। ਓਕੇ ਤਾਂ ਓਕੇ ਮੇਰੀ ਕੁੜੀ ਉਹ ਵੱਡੀ ਜਿਹੜੀ ਆ, ਹਾਂਜੀ ਹਾਂਜੀ ਉਦੋਂ ਵਿਆਹ ਹੋਇਆ ਤਾਂ ਇੱਥੇ ਅਸੀਂ ਕੈਮਰੂਪ ਪਹਿਲਾਂ ਜਿੱਦਾਂ ਆਪਾਂ ਜਿਹੜੇ ਲੱਡੂ ਇਹ ਬਣਾ ਕੇ ਲਿਆਏ, ਅੱਛਾ ਫਿਰ ਅਸੀਂ ਉੱਥੋਂ ਭਾਂਡੇ ਲਿਆਏ, ਓਕੇ ਓਕੇ ਹਾਲ 'ਚ ਵਿਆਹ ਕੀਤਾ। ਹਾਂਜੀ ਫਿਰ ਇਹ ਕਿਹੜਾ ਸਾਲ ਸੀਗਾ? 1977. 40 ਸਾਲ ਹੋ ਜਾਣੇ ਹੁਣ Okay. ਇਸ ਮਹੀਨੇ ਦਾ, ਅਗਲੇ ਦਾ ਸੀ ਉਹਦਾ ਵਿਆਹ। ਓਕੇ ਤੇ ਇੱਕ ਹੋਰ ਫੈਮਿਲੀ ਇੱਥੇ ਆਈ ਸੀ, ਉਹ ਜਿੱਦਾਂ ਉਹ ਪੜ੍ਹੇ ਲਿਖੇ ਸੀ, ਪਾਠ ਪੂਠ ਕਰ ਲੈਂਦੇ ਸੀ। ਹਾਂਜੀ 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 ਤਾਂ ਉਹ ਬੀਬੀ ਨੇ ਇਹਦੀਆਂ ਲਾਵਾਂ ਪੜੀਆਂ। ਅੱਛਾ ਓਕੇ ਹਾਂ, ਬਟ ਗੁਰੂ ਘਰ ਨਹੀਂ ਸੀਗਾ? ਗੁਰੂ ਘਰ ਨਹੀਂ ਸੀ, ਹਾਂਜੀ। ਥਾਂ ਲੈ ਕੇ ਰਹਿਣ ਥਾਂ ਲੈ ਕੇ ਰੈਂਟ ਤੇ। ਓਕੇ ਉੱਥੇ ਫਿਰ ਫਿਰ ਗੁਰੂ ਗ੍ਰੰਥ ਸਾਹਿਬ ਸਾਰਾ ਕੁਝ ਤੁਸੀਂ ਉਹਨਾਂ ਦਾ ਕੈਮਲੂਪ ਸੀਗਾ। ਤੋਂ ਲੈ ਕੇ ਆਏ? ਨਹੀਂ, ਹਾਂਜੀ ਗੁਰੂ ਸਾਹਿਬ ਉਹਨਾਂ ਦਾ ਸੀ। ਅੱਛਾ ਜਿਹੜੀ ਓਕੇ ਫੈਮਿਲੀ ਸੀ ਉਹ ਬਹੁਤ ਜਿੱਦਾਂ ਗਿਆਨੀ ਧਿਆਨੀ ਸੀਗੀ, ਹਾਂਜੀ ਹਾਂਜੀ ਉਹਨਾਂ ਦੀ ਆਪਣੀ ਵੀਰ ਸੀਗੀ। ਅੱਛਾ ਓਕੇ ਤਾਂ ਉਹਦੇ ਨਾਲ ਬੀਬੀ ਨੂੰ ਉਹ ਲਾਵਾਂ ਪੜੀਆਂ। ਅੱਛਾ ਓਕੇ ਵੈਰੀ ਨਾਈਸ। ਥੋੜੇ ਹੀ ਬੰਦੇ ਸੀਗੇ। ਹਾਂਜੀ ਤੇ ਉਸ ਟਾਈਮ ਤੇ ਮੇਰੇ ਖਿਆਲ ਮਿਠਾਈਆਂ ਵੀ ਖੁਦ ਹੀ ਲੋਕੀ ਬਣਾਉਂਦੇ ਸੀਗੇ ਘਰੇ, ਹਨਾ? ਜਿੱਦਾਂ ਆਪ ਬਣਾ ਲਈ, ਆਪ ਬਣਾਉਂਦੇ ਮਾਰਕੀਟ ਤੋਂ ਮਿਲਦੀ ਨਹੀਂ ਸੀ। ਹਾਂ, ਹਾਂਜੀ ਵੈਨ ਗੋਬਰ ਵੀ ਅਸੀਂ ਬੇਟੀ ਦੇ ਲੀੜੇ ਲੈਣਗੇ, ਉੱਥੇ ਵੀ ਕੋਈ ਲੀੜੇ ਵਾਲੀ ਸਟੋਰ ਹੈ ਨਾ। ਤੇ ਇੱਕ ਸਟੋਰ ਸਾਨੂੰ ਕਿਸੇ ਨੇ ਦੱਸਿਆ ਕਿ ਉਹ ਆ, ਉੱਥੋਂ ਅਸੀਂ ਫਿਰ ਕਿਸੇ ਦੇ ਨਾਲ ਜਾ ਕੇ ਇਹਦੇ ਵਿਆਹ ਵਾਲੇ ਕੱਪੜੇ ਲਿਆਏ। ਅੱਛਾ ਓਕੇ ਤੇ ਬਹੁਤ ਔਖੇ ਹੋਏ ਜਦੋਂ। ਹਾਂਜੀ ਹਾਂਜੀ ਸੋ ਇੱਥੇ ਲਈ ਕੈਮਰੂਸ ਕੁਝ ਨਹੀਂ ਮਿਲਦਾ ਸੀਗਾ ਇੰਡੀਅਨ, ਹਾਂਜੀ। ਜਿੱਦਾਂ ਗਰੋਸਰੀ ਸਟੋਰ ਕੁਝ ਵੀ ਨਹੀਂ ਸੀਗਾ ਉਸ ਟਾਈਮ ਤੇ? ਹਾਂ, ਕੈਮਰੂਪ ਵੀ ਹੈ ਨਹੀਂ, ਵੈਨ ਗੋਬਰ ਇੱਕ ਗਰੋਸਰੀ ਸਟੋਰ 'ਚ ਇੱਕ ਕੱਪੜਿਆਂ ਵਾਲੀ ਸੀ, ਹਾਂਜੀ ਉੱਥੇ ਵੀ ਹੈ ਨਹੀਂ ਸੀ ਕੋਈ ਕੱਪੜੇ। ਹੁਣ ਤਾਂ ਹਾਂਜੀ ਹਰ ਥਾਂ ਤੇ ਮਿਲ ਜਾਂਦਾ, ਹੁਣ ਤਾਂ ਆਨਲਾਈਨ ਹੀ ਮਿਲ ਦੁਨੀਆ, ਜਾਂਦਾ ਹੁਣ ਤਾਂ ਇੱਥੇ ਕਲੋਨੇ ਪਤਾ ਨਹੀਂ ਲੱਗਦਾ। ਹਾਂਜੀ ਸਹੀ ਗੱਲ ਹੈ ਜੀ। ਤੇ ਇਦਾਂ ਦੇ ਟਾਈਮ ਔਖੇ ਸੀ ਉਦੋਂ ਜਿੱਦਾਂ। ਹਾਂਜੀ ਹਾਂਜੀ ਤੇ ਤੁਸੀਂ ਫਿਰ ਇੰਡੀਆ ਜਾਂਦੇ ਰਹਿੰਦੇ ਸੀਗੇ? ਗਏ ਮੈਂ 5-6 ਵਾਰ ਜਿੱਦਾਂ ਗਏ, ਜ਼ਿਆਦਾ ਹੀ ਪਹਿਲੀ ਗਏ। ਵਾਰੀ ਕਦੋਂ ਗਏ ਇੱਥੇ ਆਉਣ ਤੋਂ ਬਾਅਦ? ਕਾਫੀ ਪਹਿਲੀ ਟਾਈਮ ਬਾਅਦ? ਵਾਰੀ 1979. ਓਕੇ ਸੋ 10 ਸਾਲ ਬਾਅਦ ਗਏ ਤਕਰੀਬਨ? Yeah. That's ਕਿੰਨੇ?
1969 ਵਿੱਚ ਤੁਸੀਂ ਇੱਥੇ ਆਏ ਸੀ ਤੇ ਪਹਿਲੀ ਵਾਰੀ ਇੰਡੀਆ 1979 ਚ ਗਏ ਤੁਸੀਂ। ਆਹੋ ਇਹ ਛੋਟੀ ਜਿਹੀ ਸੀ 2-3 ਸਾਲਾਂ ਦੀ। 1970 ਓਕੇ ਉਦੋਂ ਪਹਿਲੀ ਵਾਰੀ ਗਏ ਅਸੀਂ। ਠੀਕ ਇੱਕ ਹੈ ਇਹ ਤੇ ਇੱਕ ਇਹ ਤੋਂ ਵੱਡਾ, Okay. ਬਖਸ਼ੋ ਤੋਂ ਛੋਟਾ ਸੀ, ਤਿੰਨੇ ਹੀ ਗਏ ਸੀ। ਤੇ ਥੋੜਾ ਜਿਹਾ ਮੈਨੂੰ ਦੱਸੋ ਜਿਹੜੀ ਇੱਥੇ ਜਿੱਦਾਂ ਪੰਜਾਬੀ ਕਮਿਊਨਿਟੀ ਸੀਗੀ ਉਹਨਾਂ ਦਾ ਕਿਸ ਤਰ੍ਹਾਂ ਦੇ ਸੀਗੇ ਸੰਬੰਧ ਜਿੱਦਾਂ ਗੋਰਿਆਂ ਨਾਲ ਤੇ ਬਾਕੀ ਕਮਿਊਨਿਟੀ ਜਿੱਦਾਂ ਜਿਹੜੇ ਇੱਥੇ ਦੇ ਜਿੱਦਾਂ ਫਰਸਟ ਨੇਸ਼ਨਸ ਪੀਪਲ ਨੇ ਉਹਨਾਂ ਦੇ ਨਾਲ ਕਿਸ ਤਰ੍ਹਾਂ ਦੇ ਸੀਗੇ ਸੰਬੰਧ? ਗੋਰੇ ਬਹੁਤ ਚੰਗੇ ਸੀ, ਕੁਛ ਨਹੀਂ ਕਿਹਾ ਕਿਸੇ ਨੇ ਇੱਥੇ ਆਇਆ ਨਾ। ਓਕੇ ਤੇ ਇਹ ਵੀ ਜਿੱਦਾਂ ਗੋਰਿਆਂ ਨਾਲ ਚੰਗਾ ਬੋਲਦੇ ਚੱਲਦੇ ਸੀ ਆਪਣੇ ਹਾਂਜੀ ਸਿੱਖ। ਹਾਂਜੀ ਹਾਂਜੀ ਤੇ ਸਾਨੂੰ ਤਾਂ ਨਹੀਂ ਅੱਜ ਤਾਈਂ ਗੋਰਿਆਂ ਨੂੰ ਕੁਛ ਵੀ, ਕਿਸੇ ਨੂੰ ਨਹੀਂ ਸਿੱਖਾਂ ਨੂੰ ਕੁਛ ਕਿਹਾ ਉਹਨਾਂ ਤੇ ਜਿੱਦਾਂ ਉਹਨਾਂ ਨੂੰ ਵੀ ਸੋਹਣਾ ਬੋਲਦੇ ਸੀ, ਉਹ ਵੀ ਸੋਹਣਾ ਬੋਲਦੇ ਸੀ। ਹਾਂਜੀ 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 ਹਜੇ ਵੀ ਨਹੀਂ ਕੋਈ ਇੱਥੇ ਏਦਾਂ ਗੋਰਾ ਬਹੁਤਾ ਕਿਸੇ ਨੂੰ ਕੁਛ ਕਹਿੰਦਾ ਨਹੀਂ ਆਪਣੇ ਸਿੱਖਾਂ ਨੂੰ। ਓਕੇ ਚਾਹੇ ਪੱਗ ਬੰਨਣ, ਚਾਹੇ ਜਿੱਦਾਂ ਹੁਣ ਅਸੀਂ ਸੂਟ ਪਾ ਲਈਏ, ਹਾਂਜੀ ਹਾਂਜੀ ਕੋਈ ਨਹੀਂ ਕਹਿੰਦਾ, ਸਾਨੂੰ ਤਾਂ ਕਿਸੇ ਨੇ ਕੁਛ ਕਿਹਾ। ਓਕੇ ਨਹੀਂ ਬੜੀ ਚੰਗੀ ਗੱਲ ਹੈ ਜੀ ਇਹ ਤਾਂ ਵੈਰੀ ਨਾਈਸ। ਮੁੰਡੇ ਪਹਿਲਾਂ ਮੇਰੇ ਬੇਟੇ ਆਏ ਜਦੋਂ ਤਾਂ ਇਹਨਾਂ ਦਾ ਬਾਬਾ ਕਹਿੰਦਾ ਵੀ ਤੇਰੇ ਡੈਡੀ ਕੋਲ ਪੈਸੇ ਹੈ ਨਹੀਂਗੇ ਵੀ ਤੁਸੀਂ ਬਰੇਟਾ ਨਾ ਖਾਇਆ ਕਰੋ। ਠੀਕ ਹੈ ਜੀ। ਅੱਛਾ, ਇਹਨਾਂ ਨੂੰ ਮੈਂ ਪਰੌਠੇ ਪਕਾ ਦੇਣੇ ਜਦ ਸਕੂਲੇ ਜਾਣ ਲੱਗ ਪਏ। ਹਾਂਜੀ ਹਾਂਜੀ ਛੋਟਾ ਤਾਂ 5 ਸਾਲਾਂ ਦਾ ਸੀ, ਉਹ ਵੀ ਇੱਥੇ ਆ ਕੇ ਗਿਆ, ਇਹ ਤੋਂ ਵੱਡਾ ਜਿਹੜਾ। ਹਾਂਜੀ ਤੇ ਇਹ ਨਹੀਂ ਏਦਾਂ ਲੋਕੇ ਖਾਣੀ ਗੋਰਿਆਂ ਤੋਂ, ਕੀ ਖਾਣ? ਗੋਰਿਆਂ ਤੋਂ ਲੋਕੇ ਪਰੌਠੇ ਖਾਣੇ, ਰੋਟੀਆਂ ਆਪਣੀਆਂ। ਹਾਂਜੀ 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 ਲੁੱਕ ਕੇ, ਆਹੋ ਛੁਪਾ ਕੇ ਜਿੱਦਾਂ। ਓਕੇ ਅਸੀਂ ਵੀ ਰੋਟੀ ਖਾਣੇ ਆ, ਫਿਰ ਸਾਨੂੰ ਕੁਛ ਕਹਿਣ ਨਾ। ਹਾਂਜੀ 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 ਇਹ ਨਹੀਂ ਹੋ ਵਿੱਚ ਬਹਿ ਜਾਣਾ, ਉਹ ਨਹੀਂ ਆ ਜਾਣਾ। ਇਹ ਨਹੀਂ ਜਦੋਂ ਖਾਣੇ ਪਰੌਠੇ ਤਾਂ ਕਹਿਣਾ ਤੁਸੀਂ ਰਬੜ ਖਾਣੇ ਆ। ਇਹ ਨਹੀਂ ਆ ਕੇ ਕਹਿਣਾ ਮੰਮੀ ਸਾਨੂੰ ਏਦਾਂ ਗੋਰੇ ਕਹਿੰਦੇ ਆ। ਮੈਂ ਕਿਹਾ ਕੋਈ ਨਹੀਂ, ਇੰਨੀਆਂ ਨੇ ਬਰੇਟਾਂ ਮਹਿੰਗੀਆਂ, ਨਾਲ ਇੰਡੀਆ ਤੋਂ ਆ ਕੇ ਨਿਆਣੇ ਉੱਥੇ ਬਰੇਟ ਕਿੱਥੇ ਖਾਂਦੇ ਸੀ। ਹਾਂਜੀ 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 ਤੇ ਇੰਨੀਆਂ ਨੇ ਬਰੇਟਾਂ ਮਹਿੰਗੀਆਂ ਤੇ ਕੋਈ ਨਹੀਂ ਤੁਹਾਨੂੰ ਬਰੇਟ ਲਿਆ ਦਿਆ ਕਰੂੰਗੀ। ਤਾਂ ਫਿਰ ਉਹੋ ਹੀ ਗੋਰੇ ਨਿਆਣੇ ਇਹਨਾਂ ਦੇ ਫਰੈਂਡ ਤਾਂ ਆ ਕੇ ਸਮੋਸੇ ਰੋਟੀਆਂ ਖਾਣੀਆਂ ਘਰ। ਇਹ ਤਾਂ ਪਹਿਲਾਂ ਵੀ ਕੋਈ ਹੈ ਨਹੀਂ ਸੀ ਹਾਂਜੀ, ਅਵੇਅਰਨੈਸ ਵੀ ਨਹੀਂ ਸੀਗੀ ਹੈ ਨਾ, ਹੁਣ ਤਾਂ ਸਭ ਚੇਂਜ ਹੋ ਗਿਆ। ਜਿਹੜੇ ਇਹ ਫੈਮਲੀਆਂ ਸੀ, ਇਹਨਾਂ ਦੇ ਨਿਆਣਿਆਂ ਦੇ ਇੱਥੇ ਦੇ ਜਨਮ ਸੀਗੇ ਬਸਰਾਂ ਜਿਹੜੇ। ਹਾਂਜੀ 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 ਸਾਡੀ ਭੂਆ ਆਈ ਸੀ ਪਾਣੀ ਵਾਲੇ ਪਲੇਨ 'ਚ, ਹਾਂਜੀ ਸਾਡਾ ਫੁੱਫੜ ਵਿਆਹ ਕਰਕੇ ਛੱਡਿਆ ਸੀ, ਉੱਥੇ ਉਹਦਾ ਇੱਕ ਬੇਟਾ ਸੀ। ਤਾਂ ਉਹ ਕਹਿੰਦੀ ਹੁੰਦੀ ਸੀ, ਕਹਿੰਦੀ ਗੁਰਮੀਤ ਕੌਰੇ ਕਹਿੰਦੀ ਜੇ ਕੋਈ ਪਲੇਨ 'ਚ ਮਰ ਜਾਂਦਾ ਕਹਿੰਦੀ ਪਾਣੀ ਸਿੱਟ ਦਿੰਦੇ ਸੀ। ਉਹ ਮੁੜ ਕੇ ਉਹ ਇੰਡੀਆ ਹੀ ਨਹੀਂ ਗਏ, ਇੱਕ ਵਾਰੀ ਨਹੀਂ ਗਏ। ਜਿੱਦਾਂ ਵਿਆਹ ਸਾਡਾ ਫੁੱਫੜ ਗਿਆ ਇੱਥੋਂ ਤਾਂ ਕਰਿਆ ਆ, ਫਿਰ ਸੱਦ ਲਈ। ਓਕੇ ਜੀ। ਤਾਂ ਉਹ ਐਸਾ ਪਲੇਨ ਜੋ ਆਇਆ ਪਾਣੀ ਵਾਲੇ ਚੋਂ ਮੁੜ ਕੇ ਇੰਡੀਆ ਹੀ ਨਹੀਂ ਗਏ। ਅਸੀਂ ਵੀ ਇੱਥੇ ਆ ਕੇ ਦੇਖੇ। ਹਾਂਜੀ ਪਿੱਛੇ ਜਿੱਦਾਂ ਇੱਥੇ ਕੋਈ ਟੀਵੀ ਵੀ ਨਹੀਂ ਸੀ ਹੁੰਦੀ, ਟੀਵੀ ਵੀ ਨਹੀਂ ਸੀਗੀ। ਹਾਂ ਤੇ ਨਾ ਕੋਈ ਕੱਪੜੇ ਧੋਣ ਵਾਲੀ ਮਸ਼ੀਨ ਹੋਣੀ। ਹਾਂਜੀ ਤੇ ਸਟੋਰਾਂ ਵੀ ਨਹੀਂ ਸੀ ਬਹੁਤੀਆਂ ਇੱਥੇ, 1-2 ਕੱਪੜਿਆਂ ਦੀਆਂ। ਫਿਰ ਸਟੋਰਾਂ ਵੀ ਜਿਹੜੀਆਂ ਸੀ ਹੁਣ ਤਾਂ ਰਾਤ ਨੂੰ ਵੀ ਖੁੱਲੀਆਂ ਰੱਖਦੇ ਆ, ਸੰਡੇ ਐਵਰੀ ਡੇ ਖੁੱਲੀਆਂ। ਤੇ ਇੱਕ ਦਿਨ ਫਰੈੜੇ ਖੁੱਲਣੀਆਂ 9 ਵਜੇ ਤੇ ਰਹਿਣੀਆਂ, ਬਾਕੀ 5 ਦਿਨ 6 ਵਜੇ ਸਭ ਸਟੋਰਾਂ ਬੰਦ। ਐਤਵਾਰ ਨੂੰ ਕੋਈ ਨਹੀਂ ਸੀ ਖੋਲ੍ਹਦੇ। ਤੇ ਸਾਰਾ ਡਾਲੇ ਨੂੰ ਘੇਰੀ ਟਿੱਕੀ ਆ ਜਾਣੀ। ਤੇ ਜੇ ਪੈਸੇ ਥੋੜੇ ਦਿੰਦੇ, 25,000 ਦਾ ਘਰ ਆਇਆ ਤਾਂ ਦੁੱਧ ਸਭ ਕੁਝ ਸਸਤਾ ਸੀ। ਹਾਂਜੀ ਸਹੀ ਗੱਲ ਹੈ ਜੀ। ਉਹ ਤਾਂ ਇਹਨਾਂ ਨੇ ਸੀ ਮਹਿੰਗਾ, ਜਿੱਦਾਂ 25 ਲੱਖ ਦੀ ਤਾਂ ਹੁਣ 25,000 ਦੀ ਤਾਂ ਲਾਟ ਵੀ ਨਹੀਂ ਆਉਂਦੀ। ਹਾਂਜੀ ਤੇ ਪੈਸੇ ਵੀ ਕੰਮਾਂ ਤੇ ਨਿਆਣਿਆਂ ਨੂੰ ਤਾਂ ਡਾਲਾ ਹੀ ਦਿੰਦੇ ਹੁੰਦੇ ਸੀ ਜਿੱਥੇ ਕੰਮ ਕਰਨਾ। ਤਾਂ ਅਸੀਂ ਤਾਂ ਜਿੰਨਾ ਚਿਰ ਕੀਤਾ 30 ਸਾਲ ਕੰਮ ਕੀਤਾ, ਸਾਨੂੰ ਤਾਂ ਪਹਿਲਾਂ ਥੋੜੇ ਸੀ, ਫਿਰ 7 ਡਾਲਿਆਂ ਤੇ ਕੀਤਾ। ਅੱਛਾ 7 ਹੀ ਦਿੰਦੇ ਰਹੇ ਘੰਟੇ ਘੰਟੇ ਦੇ 7 ਡਾਲੇ। ਉਹਦੇ ਨਾਲ ਫਿਰ ਅਸੀਂ ਘਰ ਦੀ ਪੇਮੈਂਟ ਕਰਨੀ, ਉਹਦੇ ਨਾਲ ਰੋਟੀ ਖਾਣੀ। ਚਲੋ ਫਿਰ ਜਿੱਦਾਂ ਨਿਆਣੇ ਤਕੜੇ ਹੋ ਗਏ ਉਹ ਲਾਪੇ ਕੰਮ ਕਰਨ। ਹਾਂਜੀ ਏਦਾਂ ਦੇ ਪਿੱਛੇ ਜਿੱਦਾਂ ਸੀਗੇ। ਹੁਣ ਤਾਂ ਇੱਥੇ ਲੱਖਾਂ ਦੇ ਬੋਲਦੇ ਆ ਘਰ ਵੀ ਤਾਂ ਲਾਟਾਂ ਵੀ। ਹਾਂਜੀ ਹਾਂਜੀ ਸਹੀ ਗੱਲ ਹੈ ਜੀ, ਹੁਣ ਤਾਂ ਚੇਂਜ ਹੋ ਗਿਆ ਟਾਈਮ। ਤਾਂ ਏਦਾਂ ਦੇ ਦਿਨ ਪਿੱਛੇ ਕੱਟੇ ਜਿੱਦਾਂ। ਤੇ ਇੱਥੇ ਬਹੁਤ ਹੈ ਆ ਸਾਰੇ ਥਾਂ 'ਚ ਇੱਥੇ ਸਬਜ਼ੀਆਂ ਸੁਬਜ਼ੀਆਂ ਬੀਜਦੇ ਸੀ। ਇੰਨੇ ਘਰ ਹੈ ਨਹੀਂ ਸੀ, ਜਿੱਦਾਂ ਐਡਾ ਨਹੀਂ ਸੀ ਵੱਡਾ ਕਲੋਨਾ। ਸਬਜ਼ੀ ਕਿੱਥੇ ਕਿੱਥੇ ਵੇਚਦੇ ਸੀ ਸਬਜ਼ੀ? ਆਪਣੇ ਸਬਜ਼ੀਆਂ ਗੋਭੀ, ਗੰਢੇ। ਹਾਂਜੀ ਜਿੱਦਾਂ ਜ਼ਮੀਨ 'ਚ ਇੱਥੇ ਜ਼ਮੀਨ ਇਹ ਫਾਰਮ ਸੀਗੇ। ਕਿਹਨਾਂ ਦੇ? ਆਪਣਿਆਂ ਦੇ? ਗੋਰਿਆਂ ਦੇ ਸੀ, ਆਪਣਿਆਂ ਦੇ ਤਾਂ ਨਹੀਂ ਸੀ ਅਜੇ ਕੋਈ।
ਆਪਣੀਆਂ ਤਾਂ ਹੁਣ ਲੈ ਲੈ ਮਗਰੋਂ ਹਾਂ ਹਾਂਜੀ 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 ਠੀਕ ਹੈ ਜੀ। ਹੋਰ ਕੁਝ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ? ਹੋਰ ਕੋਈ ਕਹਾਣੀ ਕੁਝ? ਹੋਰ ਤਾਂ ਨਹੀਂ ਹੁਣ ਕਹਾਣੀ ਇਹ ਨਹੀਂ ਆ ਜਿੱਦਾਂ। ਫਿਰ ਨੇ ਆਪਣੇ ਬ੍ਰਦਰ ਨੇ ਇਮੀਗ੍ਰੇਟ ਕੀਤਾ ਮੇਰੇ ਮਾਮੇ ਨੂੰ। ਫਿਰ ਮੈਂ ਆਪਣਾ ਬ੍ਰਦਰ ਸੱਦਿਆ ਸਹਿਲ ਲਈ ਇਕੱਲਾ ਹੀ ਜਿੱਦਾਂ। ਓਕੇ। ਤਾਂ ਉਹ ਫਿਰ ਜਿੱਦਾਂ ਥੋੜਾ ਚਿਰ ਤਾਂ ਰਹਿ, ਫਿਰ ਉਹਦਾ ਅਪਲਾਈ ਕੀਤਾ ਵੀ ਰਹਿਣ ਨੂੰ ਇੱਥੇ। ਹਾਂਜੀ ਹਾਂਜੀ। ਤਾਂ ਫਿਰ ਇੱਕ ਕੈਮਰੂਪ ਹੁੰਦਾ ਸੀ ਵਕੀਲ। ਠੀਕ ਹੈ ਜੀ। ਗੋਰਾ ਸੀਗਾ? ਗੋਰਾ ਵਕੀਲ? ਨਹੀਂ ਆਪਣਾ ਹੀ। ਓਕੇ। ਆਪਣਾ ਸੀ। ਤੇ ਫਿਰ ਕਿਸੇ ਨੇ ਕਿਹਾ ਵੀ ਇੱਥੇ ਹੋਰ ਵੀ ਮੁੰਡੇ ਆਏ ਹੋਏ ਸੀ, ਤੇ ਕਹਿੰਦੇ ਵੀ ਉਹਦੇ ਕੋਲ ਜਾਓ ਤੁਸੀਂ, ਉਹਦੇ ਨਾਲ ਜਿੱਦਾਂ ਇੰਟਰਵਿਊ ਕਰੋ। ਓਕੇ। ਉਹਦੇ ਨਾਲ ਫਿਰ ਕੀਤੀ ਉਹਨੇ, ਜਿੱਦਾਂ ਸਾਨੂੰ ਵੀ ਪੁੱਛਿਆ ਵੀ ਕਿੱਦਾਂ। ਮਗਰ ਜਦੋਂ ਇਹ ਆਇਆ ਤੇ ਇਹਨੂੰ ਲੈਣ ਗਏ ਵੈਨਕੂਵਰ, ਤਾਂ ਕਹਿੰਦੇ ਪੈਸੇ ਰਖਾਉਂਦੇ ਸੀ ਉਦੋਂ। ਅੱਛਾ। ਜਦੋਂ ਆਉਂਦੇ ਸੀ ਨਾ ਪੈਸੇ। ਤੇ ਇਹਦਾ ਡੈਡੀ। ਇਹ ਕਿਹੜੇ ਸਾਲ ਦੀ ਗੱਲ ਹੋਣੀ ਹੈ? 1971। ਓਕੇ। ਤੇ ਇਹ ਲੈਣ ਗਏ ਤਾਂ ਇਹ ਜਿਹੜੇ ਜਰਨੈਲ ਆ, ਹੁਣ ਵੀ ਆਪਣਾ ਮਾਮੇ ਦਾ ਪੁੱਤ ਹੋਇਆ ਸੀ, ਉਹਦੀ ਤਾਂ ਫੈਮਿਲੀ ਆ ਗਈ ਸੀ ਨਾਲ। ਉਹ ਵੀ ਗਏ, ਇਕੱਠੇ ਆਏ ਸੀ, ਉਹ ਵੀ ਗਏ ਲੈਣ, ਇਹ ਵੀ ਗਏ ਗੱਡੀ ਲੈ ਕੇ। ਤੇ ਉਹ ਕਹਿੰਦੇ ਵੀ ਇਹ ਪੈਸੇ 2000 ਅਸੀਂ ਰਖਾਉਣਾ ਆ। ਇਹ ਕਹਿੰਦੇ ਵੀ ਮੈਂ ਤਾਂ ਲਿਆਇਆ ਨਹੀਂ। ਇਹ ਕਹਿੰਦੇ 1000 ਆ। ਉਹਨੇ 1000 ਰਖਾ ਲਿਆ। ਅੱਛਾ। ਜਦੋਂ ਉਤਰਿਆ ਇਹ ਮੇਰਾ ਭਰਾ ਨਾ, ਤੇ ਇਹ ਕਹਿੰਦੇ ਵੀ ਜਿੱਦਾਂ ਉਹ ਕਾਹਦੇ ਲਈ, ਕਹਿੰਦੇ ਜੇ ਤੁਹਾਡੇ ਕੋਲ ਰਹਿਣਾ, ਤੁਸੀਂ ਇਹਨੂੰ ਰੋਟੀ ਨਾ ਦੇਵੋ, ਰੱਖੋਗੇ ਨਾ, ਤੇ ਇਹ ਚੱਕ ਕੇ ਇਹ ਵਰਤ ਸਕਦਾ। ਓਕੇ। ਜਿੱਦਾਂ ਸਿਕਿਉਰਿਟੀ ਹੋ ਗਈ ਇੱਕ ਤਰ੍ਹਾਂ ਦੀ, ਤੇ ਡਿਪੋਜ਼ਿਟ। ਉਹ ਤਾਂ ਸਾਡੇ ਕੋਲ ਵੀ ਰਹਿਣਾ ਸੀ, ਉਹਨੂੰ ਕਿੱਥੇ ਵਿਚਾਰੇ ਨੂੰ ਇਕੱਲੇ ਨੂੰ ਜਾਣਾ ਸੀ। ਉਹ ਫਿਰ ਸਾਡੇ ਕੋਲ ਰਿਹਾ। ਜਦੋਂ ਫਿਰ ਕੈਮਰੂਪ ਗਏ ਫ੍ਰੀ ਕਰਾਉਣ, ਤਾਂ ਉਹਨੂੰ ਫਿਰ ਸਾਰੇ ਪੇਪਰ ਪੂਪਰ ਵਕੀਲ ਨੇ ਭਰ ਲੈ, ਤਾਂ ਫਿਰ ਉਹਨੇ ਜਿੱਦਾਂ ਫ੍ਰੀ ਕਰ ਦਿੱਤਾ। ਓਕੇ। ਫ੍ਰੀ ਕਰਕੇ ਤਾਂ 6 ਮਹੀਨੇ ਫਿਰ ਜਿੱਦਾਂ ਉਹਨੂੰ ਕੰਮ ਮਿਲ ਗਿਆ। ਓਕੇ। ਤਾਂ ਫਿਰ ਉਹ ਕਹਿੰਦੇ ਰਸੀਦ ਰੱਖ ਲਿਓ। ਹਾਂਜੀ ਹਾਂਜੀ। ਫਿਰ ਉਹ ਕਹਿੰਦੇ ਵੀ ਜੇ ਤੁਸੀਂ ਇਹਨੂੰ ਰੋਟੀ ਦੇਵੋਗੇ, ਨਹੀਂ ਇਹਨੂੰ ਲੋੜੇ ਨਾ ਪੈਸੇ ਦੀ, ਤੁਹਾਨੂੰ ਮੋੜ ਕੇ ਦੇ ਦੇਵਾਂਗੇ। ਠੀਕ ਹੈ ਜੀ। ਫਿਰ ਦੇਤੇ ਉਹਨਾਂ ਨੇ ਵਾਪਸ? ਦੇਤਾ ਉਹਨੇ $1000। ਓਕੇ ਓਕੇ। ਤੇ ਜਿੱਦਾਂ ਸਾਡੇ ਕੋਲ ਰਸੀਦ ਸੀਗੀ, ਕਹਿੰਦੇ ਰੱਖਿਓ। ਤਾਂ ਫਿਰ ਉਹ ਜਿੱਦਾਂ ਇੱਥੇ ਕਿਸੇ ਤੋਂ ਪੁੱਛਿਆ, ਭਰ ਕੇ ਪਾਈ, ਉਹਨੇ ਸਾਨੂੰ ਚੈੱਕ ਕਰ ਦਿੱਤੇ। ਵੀ ਹੁਣ ਅਸੀਂ ਕਿਹੜਾ ਉਹਨੂੰ ਕੱਢਿਆ ਘਰੋਂ, ਜੇ ਅਸੀਂ ਉਹਨੂੰ ਨਾ ਕੁਛ ਦਿੰਦੇ ਉਹ ਆਪੇ ਵਰਤ ਲੈਂਦਾ। ਹਾਂਜੀ ਹਾਂਜੀ ਹਾਂਜੀ। ਤੇ ਉਹ ਵੀ ਰੋਟੀ ਦਾ ਇੰਤਜ਼ਾਮ ਕਰਦੇ ਆ, ਵੀ ਅਗਲਾ ਆਇਆ ਕਿੱਥੋਂ ਖਾਊਗਾ। ਸਹੀ ਗੱਲ ਹੈ ਜੀ, ਸਹੀ ਗੱਲ ਹੈ। ਏਦਾਂ ਦੇ ਪਿੱਛੇ ਸਮੇਂ ਸੀਗੇ। ਹਾਂਜੀ। ਤੇ ਬਹੁਤ ਮੁੰਡੇ ਆਏ ਸੀ ਸੇਵੇ ਦੇ ਨਾਲ, ਬਹੁਤ ਮੁੰਡੇ ਆਏ ਸੀ ਜਿੱਦਾਂ ਇੰਡੀਆ 'ਚ ਸਾਰੇ ਫ੍ਰੀ ਹੋ ਗਏ। ਤੇ ਵਿਚਾਰੇ ਕਦੇ ਕਿਤੇ ਫਾਰਮਾਂ 'ਚ ਕੰਮ ਕਰਦੇ ਸੀ, ਕਦੇ ਕਿਤੇ ਕਰਦੇ ਸੀ। ਪਹਿਲੇ ਵੈਨਕੂਵਰ ਸੀ, ਫਿਰ ਇੱਥੇ ਆ ਗਏ। ਤੇ ਕਲੋਨਾ ਤਾਂ ਬਹੁਤ ਛੋਟਾ ਸੀ। ਛੋਟਾ ਸੀਗਾ। ਜਦੋਂ ਅਸੀਂ ਟਾਊਨ ਨੂੰ ਜਾਣਾ, ਹਾਈਵੇ ਤੋਂ ਕੋਈ ਬੱਤੀ ਨਹੀਂ ਸੀ ਹੁੰਦੀ। ਇੱਕ ਟਾਊਨ ਦੇ ਲਾਗੇ ਜਾ ਕੇ ਬੱਤੀ ਹੋਣੀ, 5 ਮਿੰਟਾਂ 'ਚ ਕਲੋਨਾ, ਉੱਥੇ ਗਰੋਸਰੀ ਲਿਆਉਣੀ, 5 ਮਿੰਟਾਂ 'ਚ ਕਲੋਨੇ ਚਲ ਜਾਣਾ। ਬਟ ਥੈਂਕ ਯੂ ਜੀ, ਤੁਸੀਂ ਟਾਈਮ ਕੱਢਿਆ ਸਾਡੇ ਨਾਲ, ਆਪਣੀ ਸਟੋਰੀ ਸ਼ੇਅਰ ਕੀਤੀ। ਓਕੇ। ਹਾਂਜੀ ਥੈਂਕ ਯੂ ਜੀ, ਥੈਂਕ ਯੂ ਜੀ। ਹਾਂਜੀ ਸਤਿ ਸ਼੍ਰੀ ਤੁਸੀਂ ਸਾਨੂੰ ਪੁੱਛਿਆ ਕਿੱਦਾਂ ਕਿੱਦਾਂ। ਅਰੇ ਨਹੀਂ ਆਂਟੀ ਜੀ, ਬਿਲਕੁਲ ਤੁਹਾਡੀ ਸਟੋਰੀ ਬੜੀ ਜ਼ਰੂਰੀ ਸੀਗੀ, ਤੇ ਕਾਫੀ ਕੁਝ ਤੁਸੀਂ ਵਧੀਆ ਸਾਨੂੰ ਦੱਸਿਆ। ਤੇ ਤੁਹਾਡੇ ਕੋਲ ਕੀ ਪੁਰਾਣੀ ਤਸਵੀਰਾਂ ਵੀ ਹੈਗੀਆਂ, ਤੁਸੀਂ ਲਾਇਓ ਸਾਡੇ ਲਈ ਓਲਡ ਫੋਟੋਗ੍ਰਾਫਸ? ਉਹ ਅਸੀਂ ਸਕੈਨ ਕਰ ਲੈਂਦੇ ਹਾਂ। ਉਹ ਕਰ ਲਓ। ਹਾਂਜੀ ਹਾਂਜੀ ਠੀਕ ਹੈ ਜੀ, ਥੈਂਕ ਯੂ, ਸਤਿ ਸ਼੍ਰੀ ਅਕਾਲ।